हाँ जी वेलकम जी, आप सब का पंजाबी यूमी चैनल के उत्ते सब वीर भैनों का बजुर्गों का बहुत बहुत स्वागत है। जिस तरह तुम्हें पता भी आपे वास्ते लेके हर रोज़ नवी इनफॉर्मेशन इटली दबर दसी दी, अपने इस अलावा होर अपनी जी नाल कंट्रीज उन्होंने अपडेट्स दे दी तो लैके हाजिर अज की नवी अपडेट्स गल करेंगे 1 जुलाई की। तो दस दें तुम अज दोटल जी नवी अपडेट्स आई हैं सवेर तो लैके शाम तक उसकी बारे। इस तो पहले असं एक वीडियो पा चुके हैं ऑलरेडी चैनल के उत्ते, जेकर तुम नहीं देखी है तो जाके देख लियो, जिस फ्लाइट्स बारे भी इनफॉर्मेशन आप दी हुई एक। सो जो तुम देखनी चाहो तो जाके देख सकते हो वीडियो। सो स्टार्ट करते हैं नवी अपडेट गल करिए 1 जुलाई की। सो देखते हैं अज दी कुछ खास खबर। सब तो पहली अपडेट भी अपनी आ रही हैगी है सिचिलिया तो। सिचिलिया दे विच कोई भी जी जोनल रोस्टर जो अभी हम नहीं रहा है, अज सारे जो सिचिलिया जो वाइट जोन कन्वर्ट कर दिता गया है। तो जोड़े उत्तर फोकालाइयो क्रिएट किए गए थे कुछ टाइम पहला, जिसे केस सामने आ रहे थे वो हूँ जोड़े आ जी एक उ दो छोटे कह सकते रेड जोन जो बनाए गए थे पर वो जोड़े हूँ खत्म कर दते गए हैं। तो अज जो पूरा का पूरा है इलाका आ सारा बियांका जोन जो हो चुका है। तो अज इस वक्त इटली दे कोई भी कित भी छोटे इलाके भी कोई भी रेड जोन जो अज नहीं है। तो इस तो बाद गल करिए अगर अपडेट की, अगली अपडेट अपनी आ रही है जी आईफा तो, जी इतनी की एजेंसी आ योर अपने है इटली की जी फार्माको की एजेंसी है इतने की, उन्होंने वालों एक बयान दिता गया। उन्होंने कहा भी जोड़ा चाइना है जोड़ा जी कंट्री जी आन जो सा कोलाबोरेशन करनी चाहिए है बी ये एक पोलीटिक का बहुत बड़ा हाथ अपना हाथ आ इस वायरस के जे जिस जितों ये वायरस जोड़ा जी स्टार्ट हुआ जी ओरिजिन इस वायरस के वो बारे सूँ जान जी करनी बनती है। इन्होंने कहा भी इकला काम साइंटिस्टा का नहीं है, भी कल साइंटिस्ट नहीं है भी यही देख वायरस कितों निकलिया, ये जो पोलीटिक बंदे आ इन्ह का भी ये फर्ज बनता है भी साढ़े नाल हर कदम मिला के जो चले चलिया जाए चाइना तो बाकी कंट्रीज ताकि सानू पता लग सके भी जो वायरेंट आ कितों निकले आ ये वायरस जो कितों आया आ, क्योंकि चाइना जो हाले कोई बारे अपडेट जी नहीं दे रहा, बहुत ही खुले नहीं दे रहा चाइना बाकी कंट्रीज में भी कि इतों आया काम निकलिया किदा यह काम होया सारा। तो ये बारे हूँ बाकी कंट्रीज जीडिया जानना चाहदियाँ बी वायरेंट जोड़ा कितों यह पैदा होया कि निकलिया आ, तो आखिरकार जोड़ा वायरेंट आ कोई ना कोई हाथ से जे सचमुच जोड़ा नैचुरल तौर पर आया। तो इस तो बाद चलते आप अगली खबर के बल। अगली खबर अपनी आ रही है एमा तो, जी एजेंसी आ अपना दिल फार्माकोआ पूरे यूरोप की, इन्होंने वालों दस्या गया इन्होंने कहा भी इन्होंने वैक्सीन के उत्ते इन्होंने एक जी अपडेट दी है। इन्होंने कहा भी फिलहाल असं जी अच्छी चार जो वैक्सीन असं अपरूवड किए हुए आ, जिद मोडर्ना वाइजर जॉनसन एंड आस्ट्राजेनेका आंदा आ। तो इन्होंने कहा भी जोड़े ये चार वैक्सीन है ये सानू लग रहे हैं भी जी जिन्हें भी वेरियंट इस वक्त है दुनिया के उन्होंने जोड़े काम यह कर सकते हैं, एक डोज के नाल नहीं तो दूजी डोज के नाल या तीजी डोज तक जो वैक्सीन के जोड़े उन्होंने जोड़े काम यह कर सकते हैं। सो इन्हों का बयान आया भी जो साडे वैक्सीन जोड़े आ ये वेरियंट जो उत्ते उन्होंने काम करते हैं। तो इस तो बाद गल करिए एक होर ऑपरेट की जी कि कोस्टा वालों दिती गई है, इन्हों वालों कहा गया है सी टी एस वालों बी जी डिस्कोटेक है जोड़े आ जी हूँ उन्होंने जोड़े हम खोल दते जा भी काफ़ी चिर हो चुका है पिछली कोई रिथ साहब डिस्कोटेक हम खोल दते जा। डेट दसी है भी 10 जुलाई तक 10 या 11 जुलाई में जोड़े आ डिस्कोटेक जोड़े अपने इटली हम खोल दते जाने, क्योंकि तकरीबन 17 महीने तो बाद जो हो चुका डिस्कोटेक जोड़े बंद पे आ हाले तक नहीं खोले गए इटली। इस तो बाद गल करिए एक होर अपडेट की, अज सवेरे तुम्हें अपनी वीडियो दसया हुआ है कि नवा जो बोनस आ रहा है जेडे कि बोनस गास लूचे तो आको आया जिन्हें उत्ते सकौंत दी जानी है तकरीबन 26 लाख फैमिलीज़ में, तो सकौंत तो किन दी जानी वो आप दस चुके हैं पुरानी वीडियो तुम जाके चैक कर लियो। मैं तुम दोबारा इस करके दस दिना हूँ क्योंकि साडा यही मतलब नहीं हुंदा भी तुहानू असीं फोर्स करिए साडी पुरानी वीडियो जाके देखो, ये मतलब साडा यही हुंदा भी तुहानू आपां इनफॉर्मेशन दे दईए भी असीं ऑनलाइन इनफॉर्मेशन जिहड़ी चैनल दे उत्ते आपां पा चुके हैं, जे अपने वीर नूं किसे नूं चाहिए है तो जाके अपनी वीडियो चैक कर लवे, क्योंकि अक्सर की देख रहे हैं भी काफ़ी वीर सानू कमेंट करते हैं भाजी पुरानी खबरें सवेर जी सू दोबारा मिलने देखने मिलती हैं। सो जे अपने पक्के जे अपने व्यूअर्स देखते उन्होंने पता होना भी जी खबर आप शाम में दे दी हैं दोबारा घूम फिर के सवेर में फिर जी दोबारा सामने पेश की जाएँ। तो इस करके अपने वीर की रिक्वेस्ट है कि भाई सू सवेर जो खबर देनी है तो नवी दया करो, तो असं कोशिश करते होंगे भी तुम्हें एक होर वीडियो जी पा के देती जाए ताकि नवी खबर अं देती जाए, पर टाइम की प्रॉब्लम होने करके अं तुम रोज़ नहीं वीडियो दे सकते, कोशिश करी दे शाम सारा काम जो खत्म करता जाए। तो इस तो बाद गल करिए एक होर जोड़ा बोनस है कह सकते हैं आप असेनियो यूनिको जोड़ा आसेनियो यूनिको यूनीवर्सले जोड़ा एक तो आप असेनियो यूनिको करते हैं जी बच्चों वास्ते पेरी फीली वास्ते आ, एक इस तो बाद जोड़ा असेनियो यूनिको यूनीवर्सले स्टार्ट करना गवर्नमेंट ने जोड़े कि अगले साल तो जोड़ा आ स्टार्टिंग जोड़ा स्टार्ट किया जाना ये वाला, तो अगले साल तो फिर जो चंगी तरीके जो बंद नहीं मिले जो ग्रुप नहीं शामिल किए गए
ਜਿਹੜਾ ਯੂਨੀਵਰਸਲ ਜਿਹੜਾ ਆ ਸਾਰਿਆਂ ਨੂੰ ਜਿਹੜਾ ਦਿੱਤਾ ਜਾਣਾ ਉਹਦਾ ਫਾਇਦਾ। ਅਤੇ ਅਗਲੇ ਸਾਲ ਤੋਂ ਜਿਹੜਾ ਯੂਨੀਵਰਸਲ ਦਾ ਮਤਲਬ ਇਹ ਹੈ ਵੀ ਜਿਹੜੇ ਇਸ ਵਾਰ ਇਸ ਬੋਨਸ ਜਿਹੜਾ ਉਹਦੇ ਹੱਕਦਾਰ ਨਹੀਂ ਸੀਗੇ ਬੰਦੇ, ਅਗਲੇ ਸਾਲ ਤੋਂ ਉਹਨਾਂ ਉਹ ਜਿਹੜੀ ਕੈਟੇਗਰੀਜ਼ ਆਉਂਦੀਆਂ ਫੈਮਲੀ ਉਸ ਕੈਟੇਗਰੀ ਵਿੱਚ ਆਉਂਦੀਆਂ ਉਹਨਾਂ ਨੂੰ ਵੀ ਜਿਹੜਾ ਆ ਇਹ ਫਾਇਦਾ ਜਿਹੜਾ ਦਿੱਤਾ ਜਾਣਾ ਆ। ਅਤੇ ਇਸ ਤੋਂ ਇਲਾਵਾ ਬਾਕੀ ਜਿਹੜਾ ਸੀਨੀ ਯੂਨੀਕੋ ਫੀਲੀ ਵਾਲਾ ਜਿਹੜਾ ਆ ਉਹ ਜਿਹੜਾ ਅਜੇ ਸਟਾਰਟ ਹੋ ਚੁੱਕਾ ਆ, ਅਤੇ ਇਸ ਮਹੀਨੇ ਜਿਹੜਾ ਸਟਾਰਟ ਹੋ ਚੁੱਕਾ ਅਤੇ ਜਿਹੜੇ 6 ਮਹੀਨੇ ਹੁਣ ਹੈਗੇ ਇਹਦੇ ਵਿੱਚ ਜਿਹੜਾ ਉਹ ਦਿੱਤਾ ਜਾਣਾ, ਅਤੇ ਅਗਲੇ ਸਾਲ ਤੋਂ ਫਿਰ ਜਿਹੜਾ ਯੂਨੀਵਰਸਲ ਜਿਹੜਾ ਸਟਾਰਟ ਕਰਤਾ ਜਾਣਾ ਇਹ ਵਾਲਾ। ਇਸ ਤੋਂ ਬਾਅਦ ਗੱਲ ਕਰੀਏ ਅਗਲੀ ਅਪਡੇਟ ਦੀ ਕਿ ਚਾਈਨਾ ਤੋਂ ਆ ਰਹੀ ਆ, ਚਾਈਨਾ ਦੇ ਜਿਹੜੇ ਉੱਥੇ ਦੇ ਜਿਹੜੇ ਪਾਰਟੀ ਜਿਹੜੀ ਉੱਥੇ ਦੀ ਚਾਈਨਾ ਦੀ ਦੀ ਪੋਲੀਟੀਕਲ ਪਾਰਟੀ ਆ ਉਹਨਾਂ ਦੇ ਜਿਹੜੇ ਹੈੱਡ ਆ ਸ਼ੀ ਜਿੰਗਪਿੰਗ ਜਿਹੜੇ ਉੱਥੇ ਦੇ ਪ੍ਰਧਾਨ ਮੰਤਰੀ ਆ, ਵੀ ਉਹਨਾਂ ਵੱਲੋਂ ਇੱਕ ਜਿਹੜਾ ਬਿਆਨ ਦਿੱਤਾ ਗਿਆ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਆ ਆਪਣੇ ਪੈਰਾਂ ਸਿਰ ਜਿਹੜੇ ਉੱਠੇ ਹਾਂ ਅਤੇ ਅਸੀਂ ਜੋ ਵੀ ਬਣੇ ਹਾਂ ਆਪਣੇ ਦਮ 'ਤੇ ਬਣੇ ਹਾਂ, ਸਾਨੂੰ ਆਪਣੇ ਆਪ 'ਤੇ ਕਾਫੀ ਵਿਸ਼ਵਾਸ ਹੈ, ਸਾਨੂੰ ਆਪਣੇ ਆਪ 'ਤੇ ਕਾਫੀ ਮਾਣ ਆ, ਵੀ ਸਾਡੀ ਜਿਹੜੀ ਮਿਲਟਰੀ ਆ ਸਾਨੂੰ ਉਹਦੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਆ ਅਤੇ ਅਸੀਂ ਜਿਹੜਾ ਕਾਫੀ ਵੱਡਾ ਜਿਹੜਾ ਇੱਕ ਪਾਵਰ ਬਣ ਚੁੱਕੇ ਹਾਂ ਦੁਨੀਆ ਦੀ। ਅਤੇ ਉਹਨਾਂ ਨੇ ਇੱਕ ਬਾਕੀ ਕੰਟਰੀਜ਼ ਨੂੰ ਉਹਨਾਂ ਨੇ ਇੱਕ ਚੇਤਾਵਨੀ ਵੀ ਦਿੱਤੀ ਆਪਣੇ ਇੱਕ ਭਾਸ਼ਣ ਦੇ ਵਿੱਚ, ਉਹਨਾਂ ਨੇ ਕਿਹਾ ਵੀ ਜਿਹੜੀ ਸਾਡੀ ਜਿਹੜੀ ਚਾਈਨਾ ਦੀ ਪੋਪੂਲੇਸ਼ਨ ਹੈ ਇੱਥੇ ਦੀ ਪੋਪੂਲੋ ਆ, ਅਸੀਂ ਨਾ ਤਾਂ ਕਦੀ ਕਿਸੇ ਨੂੰ ਆਪਣੇ ਵਿੱਚ ਇੰਟਰਫੇਅਰ ਕਰਨ ਦਿੱਤਾ ਆ ਅਤੇ ਨਾ ਹੀ ਕਿਸੇ ਅਸੀਂ ਬਾਹਰਲੇ ਬੰਦਿਆਂ ਨੂੰ ਆਪਣੀ ਕੰਟਰੀ ਦੇ ਵਿੱਚ ਇੰਟਰਫੇਅਰ ਕਰਨ ਦੇਵਾਂਗੇ, ਅਤੇ ਜਿਹੜਾ ਇਹ ਕੰਮ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਅਸੀਂ ਆਪਣੇ ਹਿਸਾਬ ਦੇ ਨਾਲ ਫਿਰ ਸਮਝਾਵਾਂਗੇ। ਅਤੇ ਜਾਣੀ ਕਿ ਮਤਲਬ ਉਹਨਾਂ ਦਾ ਇਹ ਸੀਗਾ ਵੀ ਜਿਹੜਾ ਵੀ ਬੰਦਾ ਜੀ ਇਹ ਕੰਮ ਕਰੂਗਾ ਸਾਡੇ ਕੋਸ਼ਿਸ਼ ਕਰੂਗਾ ਇੰਟਰਫੇਅਰ ਕਰਨ ਦੀ ਸਾਡੇ ਚੀਜ਼ਾਂ ਦੇ ਵਿੱਚ, ਉਹਦਾ ਅਸੀਂ ਜਿਹੜਾ ਸੈਰ ਹੀ ਜਿਹੜਾ ਆ ਇੱਕਦਮ ਜਿਹੜਾ ਆ ਓਕੇ ਦੱਬ ਕੇ ਰੱਖ ਦੇਣਾ ਉਹਦਾ, ਯਾਨੀ ਕਿ ਸੈਰ ਉਹਦਾ ਅਸੀਂ ਬਿਲਕੁਲ ਤੋੜ ਕੇ ਰੱਖ ਦੇਣਾ, ਵੀ ਉਹ 'ਤੇ ਖੂਨੋਂ ਖੂਨ ਉਹਨੂੰ ਬੰਦੇ ਨੂੰ ਅਸੀਂ ਕਰਕੇ ਰੱਖ ਦੇਣਾ, ਇਹ ਉਹਨੇ ਆਪਣੇ ਜਿਹੜੇ ਆ ਭਾਸ਼ਣ ਦੇ ਵਿੱਚ ਗੱਲ ਕਹੀ ਆ। ਅਤੇ ਤੁਹਾਨੂੰ ਦੱਸ ਦਈਏ ਵੀਰੋ ਵੀ ਕੱਲ੍ਹ ਚਾਈਨਾ ਦੇ ਵਿੱਚ ਤਕਰੀਬਨ 70,000 ਬੰਦਾ ਜਿਹੜਾ ਆ ਜੀ ਪਿਆਸੇ ਦੇ ਵਿੱਚ ਇਕੱਠਾ ਹੋਇਆ ਆ, ਜਿਹਦੇ ਵਿੱਚ ਉਹਨਾਂ ਨੇ ਸਾਰਾ ਜਿਹੜਾ ਕੰਮ ਆ ਆਪਣਾ ਭਾਸ਼ਣ ਦੇਣਾ ਸੀਗਾ, ਅਤੇ 70,000 ਬੰਦਾ ਜਿਹੜਾ ਉੱਥੇ ਇਕੱਠਾ ਹੋਇਆ, ਸੋ ਇਹਦੇ ਵਿੱਚ ਵੀ ਪਤਾ ਲੱਗ ਸਕਦਾ ਵੀ ਉੱਥੇ ਜਿਹੜੀ ਬਿਮਾਰੀ ਆ ਇਹ ਬਹੁਤ ਘੱਟ ਆ। ਅਤੇ ਜਿਹੜੇ ਇਹਨਾਂ ਦੇ ਕੱਪੜੇ ਸੀਗੇ ਜੀ, ਕੱਪੜਿਆਂ ਦਾ ਜਿਹੜਾ ਪੂਰਾ ਸਟਾਈਲ ਸੀਗਾ ਇਹਨਾਂ ਦਾ ਪਾਉਣ ਦਾ ਜਿਹੜਾ ਉਹ ਬਿਲਕੁਲ ਮਾਓ ਵਰਗਾ ਸੀਗਾ। ਹੁਣ ਜਿਹਨਾਂ ਨੂੰ ਨਹੀਂ ਪਤਾ ਵੀ ਮਾਓ ਕੀ ਆ ਮਾਓ ਕੌਣ ਸੀਗੇ, ਉਹ ਤੁਹਾਨੂੰ ਆਪਾਂ ਜਿਹੜੀ ਸਪੈਸ਼ਲ ਸਾਡੀ ਵੀਡੀਓ ਜਿਹੜੀ ਹੋਊਗੀ ਅਗਲੀ ਉਹਦੇ ਵਿੱਚ ਤੁਹਾਨੂੰ ਦੱਸਾਂਗੇ ਚਾਈਨਾ ਰੈਵੋਲਿਊਸ਼ਨ ਬਾਰੇ। ਅਤੇ ਇਸ ਤੋਂ ਬਾਅਦ ਗੱਲ ਕਰੀਏ ਅਗਲੀ ਅਪਡੇਟ ਦੀ, ਅਗਲੀ ਅਪਡੇਟ ਆਪਣੀ ਹੈਗੀ ਹੈ ਜੀ ਮਿਲਾਨੋ ਤੋਂ ਅਪਡੇਟ ਆ ਰਹੀ ਹੈ ਇਹ। ਮਿਲਾਨੋ ਦੇ ਵਿੱਚ ਇੱਕ ਨਵੀਆਂ ਜਿਹੜੇ ਚੀਜ਼ਾਂ ਹੋ ਰਹੀਆਂ ਉਹ ਇਹ ਆ ਵੀ ਜਿਹੜੇ ਬੱਚੇ ਆ ਜੀ 15-16 ਸਾਲ ਦੇ ਆ ਉਹ ਰਾਤ ਨੂੰ ਇੱਕ ਪੂਰੇ ਦੇ ਪੂਰੇ ਗਰੁੱਪਾਂ ਦੇ ਵਿੱਚ ਜਿਹੜੇ ਆ ਬਾਹਰ ਨਿਕਲਦੇ ਆ ਅਤੇ ਆਪਣਾ ਫੈਸਟਾ ਮਨਾਉਣ ਵਾਸਤੇ ਜਾਂ ਕੋਈ ਇੱਦਾਂ ਕੋਈ ਆਪਣੇ ਪਾਰਟੀ ਮਨਾਉਣ ਵਾਸਤੇ ਜਿਹੜੇ ਆ ਉਹ ਜਗ੍ਹਾ ਚੁਆਇਸ ਕਰਦਾ, ਜਿੱਦਾਂ ਕਿ ਕੋਈ ਜਿਹੜੀ ਕੋਈ ਪੁਰਾਣੀਆਂ ਫੈਕਟਰੀਜ਼ ਹੁੰਦੀਆਂ ਜਾਂ ਜਿਹੜੀਆਂ ਕੋਈ ਪੁਰਾਣੀਆਂ ਬਿਲਡਿੰਗਸ ਹੁੰਦੀਆਂ ਜਿਹਨਾਂ ਵਿੱਚ ਹੁਣ ਕੰਮ ਕਾਰ ਨਹੀਂ ਚੱਲ ਰਿਹਾ ਹੁੰਦਾ, ਸੋ ਉਹਨਾਂ ਦੇ ਅੰਦਰ ਜਾ ਕੇ ਫੈਸਟਾ ਜਿਹੜਾ ਆਪਣਾ ਮਨਾਉਂਦੇ ਆ। ਅਤੇ ਕਾਫੀ ਜਿਹੜੇ ਬੱਚੇ ਆ ਜੀ ਉਹ ਇੱਦਾਂ ਵੀ ਜਿਹੜੇ ਜਦੋਂ ਗੇਟ ਇਹਨਾਂ ਦੇ ਟੱਪ ਹੁੰਦੇ ਆ, ਕੋਈ ਗੇਟ ਬੰਦ ਹੁੰਦੇ ਆ ਪੁਰਾਣੀਆਂ ਫੈਕਟਰੀਆਂ ਦੇ, ਅਤੇ ਜਿਹੜੇ ਗੇਟ ਟੱਪ ਕੇ ਜਿਹੜਾ ਉੱਤੇ ਜਾ ਕੇ ਜਿਹੜੇ ਆ ਉੱਤੋਂ ਜਿਹੜਾ ਕ੍ਰੋਸ ਕਰਦੇ ਆ, ਅਤੇ ਕਈ ਅਲੱਗ ਜਿਹੜੇ ਬੱਚੇ ਆ ਸੱਟਾਂ ਜਿਹੜਾ ਖਾ ਰਹੇ ਆ ਇਸ ਤੋਂ, ਕਿਉਂਕਿ ਇਸ ਚੀਜ਼ ਕਰਕੇ ਕਾਫੀ ਲੋਕਾਂ ਦੇ ਜਿਹੜੇ ਬੱਚਿਆਂ ਦੀ ਸੱਟ ਲੱਗ ਚੁੱਕੀ ਆ ਪਹਿਲਾਂ ਵੀ ਅਤੇ ਹੁਣ ਵੀ ਜਿਹੜੀ ਲੱਗੀ ਆ ਕਾਫੀ ਬੱਚਿਆਂ ਦੇ। ਅਤੇ ਇੱਦਾਂ ਹੀ ਜਿਹੜੀ ਇੱਕ ਹੋਰ ਜਿਹੜੀ ਅਪਡੇਟ ਉਹ ਇਹ ਆਈ ਆ ਵੀ ਜਿਹੜਾ ਇੱਕ ਉੱਥੇ ਤੋਰਰੀ ਪੈਂਦਾ ਕੋਈ ਟਾਵਰ ਪੈਂਦਾ ਕੋਈ ਜਿਹੜਾ ਕਿ ਵੀ ਆਰ ਰਿਚਾਰਜ ਦੇ ਵਿੱਚ ਪੈਂਦਾ ਆ ਜਿਹੜਾ ਕਿ ਖਾਲੀ ਹੈ, ਅਤੇ ਉਹਦੀ ਜਿਹੜੀ ਕੰਚੈਲੋ ਆ ਕੰਚੈਲੋ ਟੱਪ ਕੇ ਜਿਹੜੇ ਬੱਚੇ ਉਹਦੇ ਅੰਦਰ ਜਾਂਦੇ ਆ ਅਤੇ ਉਸ ਤੋਂ ਬਾਅਦ ਉਹਦੀ 16ਵੀਂ ਮੰਜ਼ਿਲ 'ਤੇ ਜਿਹੜੀ ਆ ਬਿਲਡਿੰਗ ਦੇ ਉੱਤੇ ਜਿਹੜੀ ਆ ਚੱਲ ਜਾਂਦੇ ਆ ਅਤੇ ਉਹਦੇ ਵਿੱਚ ਜਾ ਕੇ ਆਪਣਾ ਮਿਊਜ਼ਿਕ ਵਗੈਰਾ ਲਾਉਂਦੇ ਆ, ਆਪਣੀ ਬੀਅਰ ਕੋਲ ਫੜੀ ਹੁੰਦੀ ਆ, ਸ਼ਰਾਬ ਵਗੈਰਾ ਜਿਹੜੀ ਪੀਂਦੇ ਆ, ਅਤੇ ਉੱਤੋਂ ਚੜ੍ਹ ਕੇ ਜਿਹੜਾ ਆ ਇਹ ਕਾਫੀ ਖੱਪ ਖਾਨਾ ਕਰਦੇ ਉੱਪਲੀਆਂ ਮੰਜ਼ਿਲਾਂ 'ਤੇ ਜਾ ਕੇ। ਅਤੇ ਸੇਮ ਇੱਦਾਂ ਦੀ ਕੋਈ ਘਟਨਾ ਇੱਕ ਹੋਰ ਵਾਪਰੀ ਹੈ ਉਹੀ ਬਿਲਡਿੰਗ ਦੇ ਵਿੱਚ, ਬਈ ਇੱਕ ਜਿਹੜਾ ਬੱਚਾ ਸੀਗਾ ਜੀ ਜਿਹੜਾ 16 ਸਾਲ ਦੇ ਉਹਦੀ ਉਮਰ ਸੀਗੀ ਮੁੰਡੇ ਦੀ, ਅਤੇ ਉੱਤੇ ਜਿਹੜੇ ਇਹ ਜਾ ਰਹੇ ਸੀਗੇ ਅਤੇ ਇਹਨੇ ਆਪਣਾ ਜਿਹੜਾ ਆ ਇਕੁਇਲੀਬ੍ਰੀਅਮ ਜਿਹੜਾ ਮੁੰਡੇ ਦਾ ਖਰਾਬ ਹੋ ਗਿਆ, ਕਿਉਂਕਿ ਬਿਲਡਿੰਗ ਪੁਰਾਣੀ ਸੀਗੀ, ਖਿੜਕੀਆਂ ਟੁੱਟੀਆਂ ਸੀਗੀਆਂ, ਸਾਰਾ ਕੁਝ ਖੁੱਲ੍ਹਾ ਹੀ ਸੀਗਾ, ਅਤੇ ਤਕਰੀਬਨ ਜੀ ਉਹ ਜਦੋਂ ਉਦੋਂ ਬਿਲਡਿੰਗ ਦਾ ਜਿਹੜਾ ਉੱਤੇ ਗਿਆ ਮੁੰਡਾ ਕੁਝ ਪਹਿਲੀ ਜਾਂ ਤੀਜੀ ਚੌਥੀ ਮੰਜ਼ਿਲ ਦੇ ਉੱਤੇ, ਅਤੇ ਉਹਦਾ ਜਿਹੜਾ ਇਕੁਇਲੀਬ੍ਰੀਅਮ ਜਦੋਂ ਖਰਾਬ ਹੋਇਆ ਉਹਦਾ, ਅਤੇ ਮੁੰਡਾ ਜਿਹੜਾ ਥੱਲੇ ਡਿੱਗ ਪਿਆ, ਉਹਨੇ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਇੱਕ ਹੋਰ ਦੋਸਤ ਸੀਗਾ ਉਹਨੇ ਉਹਦੀ ਕਮੀਜ਼ ਵੀ ਫੜੀ, ਪਰ ਜਿਹੜੀ ਕਮੀਜ਼ ਸੀ ਕਮੀਜ਼ ਜਿਹੜੀ ਉਹਦੀ ਮੁੰਡੇ ਦੀ ਪਾਟ ਗਈ, ਜਿਹਦੇ ਕਰਕੇ ਮੁੰਡਾ ਸਿਰਫ 5 ਮੀਟਰ ਸਿੱਧਾ ਜਿਹੜਾ ਥੱਲੇ ਜਾ ਕੇ ਡਿੱਗ ਗਿਆ। ਪਰ ਚਮਤਕਾਰ ਇਹ ਹੋਇਆ ਵੀ ਮੁੰਡਾ ਜਿਹੜਾ ਜੀ ਬਚਾਅ ਹੋ ਗਿਆ, ਮੁੰਡੇ ਦੀ ਜਿਹੜੀ ਸੱਟ ਕਾਫੀ ਲੱਗੀ ਹੈ ਪਰ ਮੁੰਡਾ ਦੇ ਮਰਨ ਤੋਂ ਬਚਾਅ ਹੋ ਗਿਆ, ਅਤੇ ਇੱਕ ਹਫ਼ਤਾ ਜਿਹੜਾ ਇਹਨੂੰ ICU ਵਿੱਚ ਰੱਖਿਆ ਆ, ਅਤੇ ਇਸ ਤੋਂ ਬਾਅਦ ਹੁਣ ਜਿਹੜੀ ਇਹਨੂੰ ਹਲੇ ਅਗਲਿਆਂ ਨੂੰ ਜਿਹੜੀ ਆ ਪ੍ਰੋਬਲਮ ਜਿਹੜੀ ਹੁਣ ਠੀਕ ਹੈ ਅੱਗੇ ਨਾਲੋਂ। ਅਤੇ ਇੱਦਾਂ ਜਿਹੜੇ ਕਈ ਜਿਹੜੇ ਨਿਆਣੇ ਆ ਜਿਹੜੇ ਕੰਚੈਲੋ ਦੇ ਉੱਤੇ ਚੜ੍ਹਦੇ ਆ, ਕਾਫੀ ਉੱਚੀਆਂ ਕੰਚੈਲੋ ਹੁੰਦੀਆਂ ਕੰਧਾਂ ਦੇ ਉੱਤੇ ਚੜ੍ਹਦੇ ਆ, ਅਤੇ ਉੱਥੋਂ ਥੱਲੇ ਡਿੱਗ ਪੈਂਦੇ ਆ ਅਤੇ ਕਾਫੀ ਸੱਟਾਂ ਖਾਂਦੇ ਆ, ਸੋ ਇਸ ਕਰਕੇ ਪੁਲਿਸ ਨੇ ਕਿਹਾ ਹੈ ਵੀ ਜਿਹੜੇ ਬੱਚੇ ਇੱਦਾਂ ਦੇ ਕੰਮ ਨਾ ਕਰਨ, ਅਤੇ ਹੁਣ ਸਿਕਿਉਰਟੀ ਜਿਹੜੀ ਆ ਵਧਾ ਦਿੱਤੀ ਜਾਊਗੀ ਹੋਰ ਜ਼ਿਆਦਾ। ਇਸ ਤੋਂ ਬਾਅਦ ਗੱਲ ਕਰੀਏ ਜੀ ਇੱਕ ਹੋਰ ਅਪਡੇਟ ਦੀ ਜਿਹੜੀ ਕਿ ਆਪਣੀ ਆ ਰਹੀ ਹੈ ਵੈਕਸੀਨ ਨੂੰ ਲੈ ਕੇ, ਤੀਜੀ ਡੋਜ਼ ਵੈਕਸੀਨ ਦੀ ਗੱਲ ਕਰ ਰਹੀ ਹੈ ਵੀ ਤੀਜੀ
ਉਹਨਾਂ ਦੇ ਤਕਰੀਬਨ 9 ਮਹੀਨਿਆਂ ਬਾਅਦ ਜਿਹੜੀ ਤੀਜੀ ਡੋਜ਼ ਦਾ ਜਿਹੜਾ ਟਾਈਮ ਦੱਸਿਆ ਗਿਆ ਵੀ 9 ਤੋਂ 12 ਮਹੀਨਿਆਂ ਦੇ ਵਿੱਚ ਤੀਜੀ ਡੋਜ਼ ਜਿਹੜੀ ਆ ਲਗਾਉਣੀ ਹੈ ਸਾਨੂੰ ਚਾਹੀਦੀ ਆ। ਇਹਦੇ ਬਾਰੇ ਹਲੇ ਤੀਜੀ ਡੋਜ਼ ਨੂੰ ਕਿਹੜੀ ਕਿਹੜੀ ਕੰਟਰੀ ਡਿਸਾਈਡ ਕਰਦੀ ਜਾਂ ਇਹਨੂੰ ਇਹਨੂੰ ਯੈਸ ਜਾਂ ਨੋ ਕਰਦੀ ਆ, ਇਹਦੇ ਬਾਰੇ ਆਪਾਂ ਤੁਹਾਨੂੰ ਵਾਲੇ ਅਪਡੇਟ ਵੀ ਦੱਸਾਂਗੇ। ਇਸ ਤੋਂ ਬਾਅਦ ਗੱਲ ਕਰੀਏ ਮੌਸਮ ਨੂੰ ਲੈ ਕੇ। ਮੌਸਮ ਨੂੰ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਆਪਾਂ ਵੀ ਕੈਨੇਡਾ ਵਿੱਚ ਕਾਫੀ ਬੰਦਾ ਮਰਿਆ ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ, ਇਸੇ 'ਤੇ ਕਾਫੀ ਜਿਹੜੇ ਓਪੀਨੀਅਨ ਲੋਕਾਂ ਦੇ ਜਿਹੜੇ ਪਬਲਿਕ ਓਪੀਨੀਅਨ ਵੀ ਆ ਰਹੇ ਆ ਅਤੇ ਜਿਹੜੇ ਸਾਇੰਟਿਸਟ ਵਗੈਰਾ ਉਹ ਵੀ ਕਹਿ ਰਹੇ ਆ, ਉਹਨਾਂ ਨੇ ਕਿਹਾ ਵੀ ਜਿਹੜੇ ਕਾਂਬੀਆਮੇਨ ਤੋਂ ਕਲੀਮਾਤੀਕੋ ਆ ਜਿਹੜੇ ਬੰਦੇ ਆ ਮਾਰ ਸਕਦੀ ਆ, ਬੰਦੇ ਮਰਦੇ ਪਏ ਆ ਅਤੇ ਬੰਦੇ ਪਹਿਲਾਂ ਵੀ ਜਿਹੜੇ ਕਾਫੀ ਮਾਰ ਚੁੱਕੀ ਆ। ਪਰ ਇਸ ਵਾਰ ਉਹਨਾਂ ਨੇ ਕਿਹਾ ਵੀ ਇਸ ਵਾਰ ਵਾਇਰਸ ਜਿਹੜੇ ਅਸੀਂ ਆਪ ਆ, ਬੰਦਾ ਵੀ ਇੱਕ ਵਾਇਰਸ ਆ ਅਤੇ ਅਸੀਂ ਆਪਣੀ ਜਿਹੜੀ ਧਰਤੀ ਨੂੰ ਖਰਾਬ ਕਰ ਰਹੇ ਹਾਂ ਆਪ, ਸੋ ਇਸ ਕਰਕੇ ਸਭ ਤੋਂ ਵੱਡੇ ਜੇਕਰ ਕੋਈ ਵਾਇਰਸ ਹੈਗਾ ਦੁਨੀਆ ਦੇ ਉੱਤੇ ਤੂੰ ਜਿਹੜਾ ਆਮ ਇਨਸਾਨ ਹੀ ਆ, ਜਿਹੜਾ ਕਿ ਆਪਣੀਆਂ ਕੁਝ ਲੋੜਾਂ ਪੂਰੀਆਂ ਕਰਨ ਵਾਸਤੇ ਦੁਨੀਆ ਦਾ ਜਿਹੜਾ ਬਿਲਕੁਲ ਸੱਤਿਆਨਾਸ਼ ਜਿਹੜਾ ਹੈ ਕਰ ਰਿਹਾ ਲਗਾਤਾਰ। ਸੋ ਬਾਕੀ ਵੀਰੋ ਤਾਂ ਆਪਾਂ ਸਾਨੂੰ ਪਤਾ ਵੀ ਜੰਗਲਾਂ ਦੇ ਜੰਗਲ ਜਿਹੜੇ ਆ ਉੱਥੇ ਬੰਦਾ ਸਾਰੇ ਦਰਖਤ ਜਿਹੜੇ ਕੱਟ ਕੇ ਉੱਥੇ ਆਪਣੀਆਂ ਕੰਮ ਕਰ ਰਿਹਾ ਆ, ਹਰ ਇੱਕ ਪਾਸੇ ਜਿਹੜਾ ਆਪਾਂ ਪੂਰੀ ਤਰ੍ਹਾਂ ਨੇਚਰ ਨੂੰ ਜਿਹੜਾ ਖਤਮ ਕਰਨ ਦੀ ਲੱਗੇ ਹੋਏ ਹਾਂ। ਕੋਈ ਇਹ ਘੱਟ ਸੋਚਦਾ ਵੀ ਦਰਖਤ ਆਪਾਂ ਲਾ ਦਈਏ, ਲਾਉਣ ਦੀ ਬਜਾਏ ਜਿਹੜੇ ਸਾਰੇ ਲੋਕ ਜਿਹੜੇ ਦਰਖਤ ਕੱਟਣ ਨੂੰ ਹੋਏ ਆ ਵੀ ਜਿਹੜੇ ਜੰਗਲਾਂ ਦੇ ਜੰਗਲ ਜਿਹੜੇ ਖਤਮ ਕਰਤੇ ਜਾਣ, ਅਤੇ ਫਿਰ ਆਪਾਂ ਕਹਿੰਦੇ ਹਾਂ ਵੀ ਜਾਨਵਰ ਜਿਹੜੇ ਆ ਜੀ ਘਰਾਂ ਦੇ ਵਿੱਚ ਆਉਣ ਲੱਗ ਗਏ ਆ। ਉਹ ਤਾਂ ਆਉਣਾ ਹੀ ਹੈ ਕਿਉਂਕਿ ਜੇ ਤੁਸੀਂ ਦਰਖਤ ਕੱਟਣੇ ਆ, ਜਿੱਥੇ ਜੰਗਲ ਕੱਟਣੇ ਆ ਅਤੇ ਜੰਗਲਾਂ ਦੇ ਜਿਹੜੇ ਜਾਨਵਰ ਆ ਉਹਨਾਂ ਨੇ ਤਾਂ ਬਾਹਰ ਆਉਣਾ ਹੀ, ਉਹਨਾਂ ਨੇ ਵੀ ਕਿਸੇ ਪਾਸੇ ਰਹਿਣਾ ਆ। ਸੋ ਇਸ ਕਰਕੇ ਉਮੀਦ ਤਾਂ ਅਸੀਂ ਇਹ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਨਸਾਨ ਆ, ਜਿਹੜੀ ਅਗਲੀ ਜਨਰੇਸ਼ਨਸ ਹੈ, ਉਹ ਜਿਹੜੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਣ, ਕਿਉਂਕਿ ਪਾਣੀ ਦੀ ਪ੍ਰੋਬਲਮ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਾਫੀ ਜ਼ਿਆਦਾ ਸਟਾਰਟ ਹੋਣ ਵਾਲੀ ਆ, ਅਤੇ ਕਈਆਂ ਸਾਇੰਟਿਸਟਾਂ ਦਾ ਮੰਨਣਾ ਇਹ ਵੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਜਿਹੜਾ ਆ ਜੀ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਣਾ ਆ, ਪਾਣੀ ਦਾ ਰੇਟ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਦੇਣਾ ਪੈਣਾ ਆ। ਹੁਣ ਤਾਂ ਤੁਸੀਂ ਪਾਣੀ ਜਿੰਨਾ ਮਰਜ਼ੀ ਯੂਜ਼ ਕਰ ਰਹੇ ਹਾਂ, ਆਪਾਂ ਕਾਫੀ ਖੁੱਲ੍ਹਾ ਵਰਤ ਰਹੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਜਿਹੜੀ ਚੀਜ਼ ਨਹੀਂ ਰਹਿਣੀ ਹੈਗੀ ਆਪਣੇ ਕੋਲ। ਸੋ ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਅਪਡੇਟ ਦੇ ਵੱਲ। ਅਗਲੀ ਅਪਡੇਟ ਆਪਣੀ ਤੁਹਾਨੂੰ ਮੈਂ ਪਹਿਲਾਂ ਦੱਸਣੀ ਭੁੱਲ ਗਿਆ, ਜਿਹੜੀ ਕਿ ਇਨਫੋਰਮੇਸ਼ਨ ਸੀਗੀ ਆਪਾਂ ਅਸੀਂ ਨਿਊਨੀਕੋ ਦੀ ਗੱਲ ਕੀਤੀ ਆ ਫੀਲੀਏ ਬਾਰੇ, ਉਹ ਇਹ ਵੀ 1 ਜੁਲਾਈ ਵੀਰੋ ਅੱਜ ਹੋ ਚੁੱਕੀ ਹੈ, ਅਤੇ ਅੱਜ ਤੋਂ ਲੈ ਕੇ 31 ਦਸੰਬਰ 2021 ਦਾ ਕਿਹੜਾ ਜਿਹੜੇ ਵੀ ਬੰਦਾ ਆਪਣਾ ਕੋਈ ਦੁਮਾਂਦਾ ਕਰਨਾ ਚਾਹੁੰਦਾ ਆ, ਅਤੇ ਜਿਹੜੀ ਪੁਰਤਾਲੇ ਦੀ ਸਾਈਟ ਆ ਉਹਦੇ ਉੱਤੇ ਜਾ ਕੇ ਤੁਸੀਂ ਪ੍ਰੈਜੈਂਟ ਬਾਰੇ ਆਪਣਾ ਦੁਮਾਂਦਾ ਕਰ ਸਕਦੇ ਆ। ਯਾਨੀ ਕਿ ਜੇ ਤੁਸੀਂ ਦੁਮਾਂਦਾ ਨਹੀਂ ਕੀਤਾ ਤਾਂ ਤੁਸੀਂ ਅੱਜ ਤੋਂ ਜਿਹੜਾ ਦੁਮਾਂਦਾ ਸ਼ੁਰੂ ਆ ਅਤੇ 31 ਦਸੰਬਰ ਤੱਕ ਆਪਣਾ ਦੁਮਾਂਦਾ ਜਿਹੜਾ ਆ 3 ਪੁਰਾਣੇ ਜਿਹੜਾ ਹੈਗਾ ਆ ਉਹ ਕਰ ਸਕਦੇ ਆ ਫੀਲੀਓ ਉਨੀਕੋ ਵਾਸਤੇ, ਅਸੀਂ ਨਿਊਨੀਕੋ ਵਾਸਤੇ। ਇਸ ਤੋਂ ਬਾਅਦ ਗੱਲ ਕਰੀਏ ਮੌਸਮ ਦੀ। ਮੌਸਮ ਇਟਲੀ ਵਿੱਚ ਜਿਹੜਾ ਆ ਜੀ ਕਾਫੀ ਗਰਮ ਰਹਿਣਾ ਆ ਸ਼ੁੱਕਰਵਾਰ ਤੱਕ, ਅਤੇ ਸ਼ੁੱਕਰਵਾਰ ਤੋਂ ਜਿਹੜਾ ਆ ਜੀ ਇਟਲੀ ਵਿੱਚ ਜਿਹੜਾ ਆ ਮੌਸਮ ਥੋੜ੍ਹਾ ਠੰਡਾ ਹੋ ਜਾਣਾ ਦੁਬਾਰਾ ਤੋਂ, ਅਤੇ ਕਈ ਇਲਾਕਿਆਂ ਦੇ ਵਿੱਚ ਮੌਸਮ ਜਿਹੜਾ ਕਾਫੀ ਜ਼ਿਆਦਾ ਜਿਹੜਾ ਮੀਂਹ ਪੈ ਸਕਦਾ, ਕਾਫੀ ਜ਼ਿਆਦਾ ਤੂਫਾਨ ਆ ਸਕਦੇ ਆ, ਅਤੇ ਜਿਹੜਾ ਇਹ ਜਿਹੜਾ ਟੈਂਪਰੇਚਰ ਜਿਹੜਾ ਆਪਣਾ ਇਟਲੀ ਵਿੱਚ ਜਿਹੜਾ ਫਿਰ ਦੁਬਾਰਾ ਤੋਂ ਘਟੇਗਾ, ਜ਼ਿਆਦਾ ਟਾਈਮ ਤਾਂ ਨਹੀਂ ਘਟਣਾ ਇਹ, 2-3 ਦਿਨ ਵਾਸਤੇ ਜਿਹੜਾ ਮੌਸਮ ਠੰਡਾ ਹੋ ਸਕਦਾ, ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜੀ ਧੁੱਪ ਸਟਾਰਟ ਹੋ ਜਾਣੀ ਆ। ਬਟ ਫਿਲਹਾਲ ਜਿਹੜਾ ਬੈਨਰ ਦਾ ਜਿਹੜਾ ਮੌਸਮ ਆ ਉਹ ਜਿਹੜਾ ਇੱਦੀ ਰਹਿਣਾ, ਯਾਨੀ ਕਿ ਕੱਲ੍ਹ ਤੱਕ ਮੌਸਮ ਇੱਦੀ ਰਹਿਣਾ 2 ਜੁਲਾਈ ਤੱਕ, ਅਤੇ ਪਰਸੋਂ ਅਤੇ ਚੌਥ ਤੱਕ ਜਿਹੜੇ ਆ ਮੀਂਹ ਵਗੈਰਾ ਕਈ ਇਲਾਕਿਆਂ ਦੇ ਵਿੱਚ ਜਿਹੜੇ ਆ ਪੈ ਸਕਦੇ ਆ, ਅਤੇ ਟੈਂਪਰੇਚਰ ਆਪਣਾ ਡਾਊਨ ਜਾ ਸਕਦਾ। ਅਤੇ ਇਸ ਤੋਂ ਬਾਅਦ ਗੱਲ ਕਰੀਏ ਇੱਕ ਹੋਰ ਇੰਪੋਰਟੈਂਟ ਅਪਡੇਟ ਜਿਹੜੀ ਕਿ ਕਲਾਬਰੀਆ ਤੋਂ ਆਪਣੀ ਆ ਰਹੀ ਆ। ਜਿੱਦਾਂ ਕਿ ਤੁਹਾਨੂੰ ਆਪਾਂ ਪਹਿਲਾਂ ਇੱਕ ਇਨਫੋਰਮੇਸ਼ਨ ਦਿੱਤੀ ਸੀਗੀ ਵੀ ਜਿਹੜੇ ਗਵਰਨਰ ਤੋਰੇ ਦਿਲ ਰਿਜੋ ਨੇ ਪੂਲੀਆ ਆ ਮਿਕੇਲੋ ਮਿਲੀਆ ਨੂੰ, ਉਹਨਾਂ ਨੇ ਇੱਕ ਫੈਸਲਾ ਲਿਆ ਸੀਗਾ ਐਗਰੀਕਲਚਰ ਨੂੰ ਦੇਖਦੇ ਹੋਏ, ਸੇਮ ਜਿਹੜਾ ਫੈਸਲਾ ਆਇਆ ਜੀ ਹੁਣ ਕਲਾਬਰੀਆ ਨੇ ਲਿਆ ਆ। ਕਲਾਬਰੀਆ ਨੇ ਖੇਤਾਂ ਵਿੱਚ ਕੰਮ ਕਰਨ ਵਾਲੇ ਜਿਹੜੇ ਕੁਝ ਘੰਟੇ ਜਿਹੜੇ ਦਿਨ ਦੇ ਕਾਫੀ ਗਰਮ ਘੰਟੇ ਹੁੰਦੇ ਆ ਉਹਨਾਂ ਉੱਤੇ ਜਿਹੜੀ ਰੋਕ ਲਗਾ ਦਿੱਤੀ ਗਈ, ਉਹਨਾਂ ਘੰਟਿਆਂ ਵਿੱਚ ਬੰਦਾ ਕੰਮ ਨਹੀਂ ਕਰੇਗਾ। ਉਹ ਕਿਹੜੇ ਘੰਟੇ ਆ ਅਤੇ ਕਦੋਂ ਤੋਂ ਜਿਹੜੇ ਕੰਮ ਜਿਹੜਾ ਸਟਾਰਟ ਤੁਹਾਨੂੰ ਉਹ ਦੱਸਦੇ ਹਾਂ। ਜਿਹੜੇ ਗਵਰਨਰ ਤੁਰੇ ਆ ਜੀ ਆਪਣੇ ਕਲਾਬਰੀਆ ਦੇ ਨੀਨੋ ਸਪੀਰਲੀ ਨਾਮ ਉਹਨਾਂ ਦਾ, ਅਤੇ ਉਹਨਾਂ ਨੇ ਅੱਜ ਇੱਕ ਆਰਡੀਨੈਂਸ ਜਿਹੜਾ ਸਾਈਨ ਕੀਤਾ ਆ, ਅਤੇ ਉਹਨਾਂ ਨੇ ਕਿਹਾ ਵੀ ਜਿਹੜੇ ਧੁੱਪ ਦੇ ਵਿੱਚ 12:30 ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਜਿਹੜਾ ਟਾਈਮ ਆ ਇਹ ਜਿਹੜਾ ਸਭ ਤੋਂ ਗਰਮ ਟਾਈਮ ਹੁੰਦਾ ਦਿਨ ਦੇ ਵਿੱਚ, ਅਤੇ ਇਸ ਟਾਈਮ ਵਿੱਚ ਕੰਮ ਨਹੀਂ ਕਰਨਾ ਹੈਗਾ। ਇਹ ਜਿਹੜਾ ਟਾਈਮ ਆ ਜੀ ਇਹ ਅੱਜ ਤੋਂ ਜਿਹੜਾ ਸਟਾਰਟ ਕਰਤਾ ਗਿਆ, ਅੱਜ ਹੀ ਆਰਡੀਨੈਂਸ ਪਾਸ ਕੀਤਾ ਅਤੇ ਅੱਜ ਤੋਂ ਲਾਗੂ ਆ, ਅਤੇ 31 ਅਗਸਤ ਤੱਕ ਜਿਹੜਾ ਇਹ ਲੱਗਾ ਰਹਿਣਾ ਆ ਵਿਕੂਰੇ ਦੇ ਵਿੱਚ ਇੰਟਰ ਰਹਿਣਾ ਆ ਕਲਾਬਰੀਆ ਦੇ ਵਿੱਚ। ਪਰ ਇਹਦੇ ਵਿੱਚ ਇੱਕ ਚੀਜ਼ ਨੋਟਿਸ ਕਰਨ ਵਾਲੀ ਇਹ ਹੈ ਵੀਰੋ ਵੀ ਤਕਰੀਬਨ ਜਿਹੜਾ ਤੁਸੀਂ 12:30 ਤੋਂ ਲੈ ਕੇ 4 ਵਜੇ ਤੱਕ ਕੰਮ ਹਰ ਰੋਜ਼ ਦਾ ਨਹੀਂ ਹੈਗਾ ਇਹ, ਵੀ ਹਰ ਰੋਜ਼ ਨਹੀਂ ਬੰਦਿਆਂ ਨੇ ਕੰਮ ਕਰਨਾ, ਜਿਸ ਦਿਨ ਜਿਹੜੀ ਵੈਦਰ ਵਾਲਿਆਂ ਦਾ ਮਗਰੋਂ ਟੈਂਪਰੇਚਰ ਜਿਹੜਾ ਉਹਨਾਂ ਨੇ ਰੈੱਡ ਅਲਰਟ ਕਰਨਗੇ ਉਸ ਦਿਨ ਜਿਹੜੇ ਬੰਦੇ ਖੇਤਾਂ ਦੇ ਵਿੱਚ ਕੰਮ ਕਲਾਬਰੀ ਵਿੱਚ ਨਹੀਂ ਕਰਨਗੇ ਜਿੱਦਾਂ ਕਿ ਪੂਲੀਆ ਦੇ ਵਿੱਚ ਆ। ਸੋ ਜਿੱਦਣ ਫੋਰ ਐਗਜ਼ਾਮਪਲ ਜੇਕਰ ਕੱਲ੍ਹ ਨੂੰ ਵੈਦਰ ਵਾਲੇ ਕਹਿੰਦੇ ਆ ਵੀ ਕੱਲ੍ਹ ਨੂੰ ਗਰਮੀ ਬਹੁਤ ਪੈਣੀ ਆ, ਕੱਲ੍ਹ ਨੂੰ ਰੈੱਡ ਅਲਰਟ ਆ, ਸੋ ਕੱਲ੍ਹ ਨੂੰ ਜਿਹੜੇ ਕਲਾਬਰੀ ਵਿੱਚ ਬੰਦੇ ਕੰਮ ਕਰਦੇ ਆ ਉਹ 12:30 ਤੋਂ ਲੈ ਕੇ 4 ਵਜੇ ਤੱਕ ਆਪਣਾ ਕੰਮ ਖੇਤਾਂ ਵਿੱਚ ਨਹੀਂ ਕਰਨਗੇ। ਇਹ ਜਿਹੜਾ ਫੈਸਲਾ ਜਿਹੜਾ ਜੀ ਲੱਗ ਚੁੱਕਾ ਆ, ਰੂਲ ਐਕਸੈਪਟ ਕਰ ਲਿਆ ਆ ਕਲਾਬਰੀਆ ਦੇ ਵਿੱਚ ਵੀ ਅਤੇ ਪੂਲੀਆ ਦੇ ਵਿੱਚ ਵੀ। ਅਤੇ ਇਸ ਤੋਂ ਬਾਅਦ ਗੱਲ ਕਰੀਏ ਤੰਪੋਨੀ ਦੇ, 1,88,474 ਟੈਸਟ ਕੀਤਾ ਗਿਆ ਆ, 882 ਕੇਸ ਇਟਲੀ ਵਿੱਚ ਨਵਾਂ ਆਇਆ ਅੱਜ, 21 ਬੰਦਿਆਂ ਦੀ ਮੌਤ ਹੋਈ ਹੈ, ਅਤੇ ਇਸ ਤੋਂ ਇਲਾਵਾ ਅੱਜ